ਨੇ ਸੱਚਾ ਸੋਹਣੀਏ ਉਹ ਨਾਲ ਤੇਰੇ ਕੌਣ ਬੈਠੇ ਹੁੰਦੇ ਰੇਂਜ 'ਚ ਭਾਈ ਬਾਪੂ ਅਤੇ ਚਾਚਾ ਸੋਹਣੀਏ ਤੇਰੇ ਉੱਤੇ ਕਾਤੋਂ ਇਹਨੇ ਲੱਗਦੇ ਉਹਨੀ ਮੈਂ ਚੱਲਣੋਂ ਹਟਾ ਦੇ ਮਿੱਠੀਏ ਲਿਮਟਡ ਚੱਲਦੇ ਆ ਵੈਰਨੀ ਲਿਮਟਡ ਕਾਊਂਟ ਨੇ ਬ੍ਰੈਥ ਰੇ ਮੈਂ ਦੁਨੀਆ ਦੇ ਓਪੋਜ਼ਿਟ ਚੱਲਦਾ ਪੁੱਛੇਗੀ ਅੱਜ ਕਿਹਨੂੰ ਕਹਿੰਦੇ ਜਿੱਥੇ ਜਾ ਕੇ ਪੁੱਛੇਗੀ ਨਾਮ ਸਾਡਾ ਹੋਰ ਇੱਕ ਮਾਈਂਡ ਬੱਲੀਏ ਨਾਮ ਸਾਡਾ ਤੋਤੇ ਉਡਾਣਗੇ ਤੋਤੇ ਸਿੰਘ ਫਸਾ ਕੇ ਦੇਖੋ ਲੋਕ ਬੋਲਦੇ ਨੇ ਜਿਹੜੇ ਬੋਲੀ ਜਾਣਦੇ ਆ ਐਵੇਂ ਕਰਿਆ ਨਾ ਕਰ ਪਰਵਾਹ ਨੀ